ਦੀ ਔਰ ਜੇਲ੍ਹ ਮਿਨਿਸਟਰ ਦੀ। ਜੇਲ੍ਹ ਮਿਨਿਸਟਰ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਇਹ ਗੱਲ ਕਲੇਮ ਕਰਦਾ ਕਿ ਜੇਲ੍ਹ ਦੇ ਪ੍ਰਸ਼ਾਸਨ ਬਹੁਤ ਚੰਗੇ ਚੱਲ ਰਹੇ, ਮਗਰ ਤੁਹਾਡੇ ਸਾਹਮਣੇ ਆ ਕਿ ਜੇਲ੍ਹ 'ਚ ਮਰਡਰ ਵੀ ਹੋ ਰਿਹਾ, ਜੇਲ੍ਹ ਬ੍ਰੇਕ ਵੀ ਹੋ ਰਿਹਾ, ਜੇਲ੍ਹ 'ਚ ਲੁਧਿਆਣੇ ਪਹਿਲਾਂ ਲੜਾਈ ਹੋਈ ਕਿੱਡੀ ਜ਼ਬਰਦਸਤ, ਫਿਰ ਜੇਲ੍ਹ 'ਚ ਮੁੱਖ ਗਵਾਹ ਜਿਨ੍ਹਾਂ ਨੇ ਵੱਡੇ ਵੱਡੇ ਕੇਸਾਂ 'ਚ ਕੇਸਾਂ ਨੂੰ ਅੰਜਾਮ ਤੱਕ ਪਹੁੰਚਾਉਣਾ ਸੀ ਉਹਨਾਂ ਦਾ ਮਰਡਰ ਹੋ ਜਾਂਦਾ। ਜੇਲ੍ਹ 'ਚੋਂ ਐਕਸਟੋਰਸ਼ਨ, ਡਰੱਗਸ, ਕਿਲਿੰਗ ਦਾ ਵੱਡਾ ਧੰਦਾ ਚੱਲ ਰਿਹਾ ਔਰ ਤੁਹਾਡੇ ਸਾਹਮਣੇ ਅੱਜ ਆ ਗਿਆ ਕਿ ਅੰਮ੍ਰਿਤਸਰ 'ਚ ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਹੈ ਇਹ ਗੱਲ ਉੱਥੋਂ ਬੰਦੇ ਫਰਾਰ ਹੋ ਜਾਂਦੇ ਆ, ਇਹ ਸਪਸ਼ਟ ਕਰ ਦਿੰਦਾ ਕਿ ਜੇਲ੍ਹ ਦਾ ਅੱਜ ਜੋ ਮਾੜਾ ਹਾਲ ਹੈ ਉਸ ਮਾੜੇ ਹਾਲ ਕਰਕੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਵੀ ਬੜੀ ਵੱਡੀ ਇੱਕ ਚੁਣੌਤੀ ਅਤੇ ਸਥਿਤੀ ਬਣੀ ਪਈ ਹੈ, ਜਿੱਥੇ ਗੈਂਗਸਟਰ, ਟੈਰਰਿਸਟ, ਜਿੱਥੇ ਸਾਰੇ ਅਨਵਾਂਟਡ ਸੋਸ਼ਲ, ਅਨਵਾਂਟਡ ਐਂਟੀ ਸੋਸ਼ਲ ਐਲੀਮੈਂਟ ਬੈਠੇ ਆ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਸਾਰੇ ਇੱਕ ਥਾਂ 'ਤੇ ਬੈਠੇ ਨੇ ਔਰ ਉਹ ਇੰਨੇ ਮੌਜ ਨਾਲ ਮੋਬਾਈਲ ਵਰਤ ਰਹੇ ਨੇ, ਗੱਲਾਂ ਕਰ ਰਹੇ ਨੇ, ਲੋਕਾਂ ਤੋਂ ਫਰੌਤੀਆਂ ਲੈ ਰਹੇ ਨੇ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕਰ ਰਹੇ ਆ ਅਤੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਮਿਲੀ ਆ, ਉਹ ਤੁਹਾਡੇ ਸਾਹਮਣੇ ਔਰ ਅੱਜ ਉਹਦੇ ਰਿਜ਼ਲਟ 'ਚ ਅਸੀਂ ਤਾਂ ਪਿਛਲੇ 2 ਸਾਲ ਦੇ ਰੌਲਾ ਪਾ ਰਹੇ ਕਿ ਦੇਖੋ ਜਦੋਂ ਤੱਕ ਤੁਸੀਂ ਮਿਨਿਸਟਰ ਦੇ ਖਿਲਾਫ਼ ਕਾਰਵਾਈ ਨਹੀਂ ਕਰੋਗੇ, ਕਿ ਮਿਨਿਸਟਰ ਤਾਂ ਰਲਿਆ ਜੀ, ਉਹ ਵੀਡੀਓ ਵੀ ਆਈ ਸੀ ਗੁਰਦਾਸਪੁਰ ਤੋਂ ਜਿੱਥੇ ਇੱਕ ਕੈਦੀ ਕਹਿੰਦਾ ਸੀਗਾ ਕਿ ਮੈਨੂੰ ਜੇਲ੍ਹ ਸੁਪਰਿੰਟੈਂਡੈਂਟ ਕਹਿ ਰਿਹਾ ਮੈਂ ਤਾਂ 60 ਲੱਖ ਦੇ ਕੇ ਲੱਗਿਆ, ਮੇਰਾ ਕੁਛ ਨਹੀਂ ਕਰ ਸਕਦੇ। ਜਦੋਂ ਜੇਲ੍ਹ ਸੁਪਰਿੰਟੈਂਡੈਂਟ ਮਿਨਿਸਟਰ ਨੂੰ ਪੈਸੇ ਦੇ ਕੇ ਉਹਨਾਂ ਦੀ ਟ੍ਰਾਂਸਫਰ ਹੋਊਗੀ ਤਾਂ ਸੁਭਾਵਿਕ ਹੈ ਫਿਰ ਮਿਨਿਸਟਰ ਕੁਛ ਉੱਥੇ ਕਰ ਨਹੀਂ ਸਕੂਗਾ। ਇਹ ਬੜੇ ਵੱਡੇ ਆਰੋਪ ਲੱਗੇ ਸਨ, ਉਹਦੇ ਜਵਾਬ ਨਹੀਂ ਮਿਲਿਆ ਅੱਜ ਤੱਕ। ਇਹ ਇਸ ਲਈ ਇਹ ਜੇਲ੍ਹ ਸੁਪਰਿੰਟੈਂਡੈਂਟ ਕੌਣ ਲਾ ਰਿਹਾ? ਅੱਜ ਤੁਸੀਂ ਸਸਪੈਂਡ ਕਰਤੇ ਜੇਲ੍ਹ ਸੁਪਰਿੰਟੈਂਡੈਂਟ, ਜਿਹਨੇ ਲਾਇਆ ਉਹ ਕਿਉਂ ਨਹੀਂ ਸਸਪੈਂਡ ਹੋਇਆ ਹਾਲੇ ਤੱਕ? ਉਹ ਕਿਉਂ ਨਹੀਂ ਡਿਸਮਿਸ ਹੋਇਆ? ਔਰ ਅੱਜ ਵੀ ਮੈਂ ਦੱਸ ਰਿਹਾ ਕਿ ਇਹ ਹਲੇ ਇਹ ਟਿਪ ਆਫ ਦੀ ਆਈਸਬਰਗ ਹੈ, ਹਲੇ ਬੜੇ ਵੱਡੇ ਹੋਰ ਵੀ ਸੀਰੀਅਸ ਹਾਦਸੇ ਹੋ ਸਕਦੇ ਜੋ ਹਾਲਾਤ ਜੇਲ੍ਹ 'ਚ ਬਣਾ ਦਿੱਤੇ ਗਏ ਆ। ਇੱਕ ਮਾਫੀਆ ਚੱਲ ਰਿਹਾ ਜੇਲ੍ਹ 'ਚ, ਜੇਲ੍ਹ ਮਿਨਿਸਟਰ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਮਿਨਿਸਟਰ, ਪੁਲਿਸ, ਨੈਕਸਸ ਜੇਲ੍ਹ ਦਾ ਜਿਹੜਾ ਗੈਂਗਸਟਰ ਨੈਕਸਸ ਚੱਲ ਰਿਹਾ ਉਹ ਬੜਾ ਖਤਰਨਾਕ ਹੈ, ਇਹਦੇ ਸਿੱਟੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੇਖਣ ਨੂੰ ਮਿਲਣਗੇ। ਇੱਕ ਸਵਾਲ ਹੋਰ ਕਿ ਜਿਹੜਾ ਕੱਲ੍ਹ ਸੰਗਰੂਰ ਦੇ ਵਿੱਚ ਰੈਲੀ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਤੁਸੀਂ ਕਿਹਾ ਮਤਾ ਪਾਸ ਕੀਤਾ ਜਨਤਾ ਨੇ, ਸੁਖਦੇਵ ਸਿੰਘ ਢੀਂਡਸਾ ਅਤੇ ਪਰਮਿੰਦਰ ਗਤੀਆਂ ਵਿਧੀਆਂ ਪਾਰਟੀ ਲਈ ਠੀਕ ਨਹੀਂ ਹੈਗੀਆਂ, ਅੱਜ ਕੋਰ ਕਮੇਟੀ ਦੇ ਵਿੱਚ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ? ਤੁਹਾਨੂੰ ਲੱਗਦਾ ਕਮਜ਼ੋਰ ਦੀ ਗੱਲ ਪਾਰਟੀ ਦੀ ਕੀਤੀ ਜਾ ਰਹੀ ਜਾਂ ਪਾਰਟੀ ਮਜ਼ਬੂਤੀ ਨਜ਼ਰ ਆਈ ਹੈ? ਮੈਂ ਤੁਹਾਨੂੰ ਬੇਨਤੀ ਕਰਾਂ ਜੀ, ਸੰਗਤ ਸਭ ਧੋਤੇ ਔਰ ਜੋ ਸੰਗਰੂਰ ਦੀ ਜਿਨ੍ਹਾਂ ਨੂੰ ਬਾਰ ਬਾਰ ਬੜੀ ਕੋਸ਼ਿਸ਼ ਕੀਤੀ ਗਈ ਰੋਕਣ ਤੋਂ, ਢੀਂਡਸਾ ਪਰਿਵਾਰ ਨੇ ਪੂਰੀ ਜ਼ੋਰ ਲਾ ਤਾ ਕਿ ਕੱਲ੍ਹ ਰੈਲੀ ਨਾ ਹੋਵੇ, ਕੱਲ੍ਹ ਇਕੱਠ ਨਾ ਹੋਵੇ, ਮਤਲਬ ਮਹੀਨੇ ਦੇ ਉੱਥੇ ਸਾਰੇ ਪਰਿਵਾਰ ਨੇ ਜ਼ੋਰ ਲਾਇਆ, ਲੋਕਾਂ ਨੇ ਜਵਾਬ ਦੇ ਤਾ, ਲੋਕਾਂ ਦੀ ਕੋਈ ਮੰਗ ਸੀ? ਹੁਣ ਉਹ ਲੋਕ ਪਹਿਲਾਂ ਨੇ ਜੀ, ਵਰਕਰ ਪਹਿਲਾਂ ਨੇ, ਜਿੱਥੇ ਐਡਾ ਵੱਡੇ ਇਕੱਠ 'ਚ ਜੇ ਵਰਕਰ ਕੋਈ ਹੁਕਮ ਕਰ ਦੇਣ ਤਾਂ ਸਾਰੀ ਲੀਡਰਸ਼ਿਪ ਨੂੰ ਝੁਕਣਾ ਪੈਣਾ ਜੀ।